आजा जी। मत्था देख लीजिए। लो जी लो जी। ठीक है तुम्हारा देखो सब तो पहला तो मैं अकाल पुरख का शुकराना करता कि बहुत बड़ी कृपा जी है गुरु रामदास जी महाराज की हुई है कि दास नूं मेरे अपने जती जिहड़ा गुरदासपुर तो लोग सभा की जिहड़ी सीट है वह कैंडीडेट श्रोमणी अकाली दल बना। मैं गुरु रामदास जी का उन्होंने दर से सर सामने अज शुकराना करने वास्ते भी अज हल्के जाना आग्ञा लैन वास्ते भी अज परिवार के सारे साथियों समेत हाजिर हुए। दूजा मैं पार्टी के प्रधान साहब का भी सारी हाईकमांड का सारे अपने साथियों का भी धन्यवाद करदा कि मेरे उत्ते बहुत वड्डा भरोसा क्योंकि जो पार्लीमेंट का किसी को कैंडीडेट बनाना होंदा तो पार्टी वास्ते सिलेक्शन करनी एक बड़ी वड्डी जिम्मेवारी इस करके वड्डा भरोसा पार्टी ने मेरे ते जताया उहदे वास्ते पार्टी का भी शुकराना करदा। बीजेपी नालों वख हो के आपां पहली वारी जिहड़ी हैगी आ पार्लीमेंट दीआं चोणां लड़न जा रहे हां किदां लगदे? नहीं वैसे तो विधानसभा दी भी वखरी लड़ी सी पर हुण पार्लीमेंट जिहड़ी है वह पहली बारी लड़ी। देखो गल यह है कि भारतीय जनता पार्टी नाल ते श्रोमणी अकाली दल का बहुत लंबा समा साडा साथ रहा दो अलग अलग पार्टियां पर मिनीम कामन प्रोग्राम के तहत रल के असी लंबा समा पंजाब दे विच सरकारां भी बनाईआं ते चलाईआं पर जदों खेती का इशू आया सी किसानी का इशू आया सी ते किसानी अंदोलन दे नाल असी अपनी सपोर्ट जिहड़ी है उदों केंद्र तों विड्रा कीती सी ते बीबा हरसिमरत कौर बादल ने कैबिनेट तों भी अस्तीफा दित्ता सी। इस करके हुण फिर गल चली सी समझौते दी पर समझौता हमेशा उदों हुंदा जदों कुछ मुद्दियां दे उत्ते जिहड़े तुहाडे मुद्दे ने उहनां दे उत्ते भी सहमति बणे। साडे वास्ते सब तो वड्डा मुद्दा जिहड़ा किसानी की MSP गरंटी का उहदे उत्ते जे सानू कोई उहदा हल निकलदा नज़र आउंदा तो समझौता हो सकता सी। दूजी गल है कि जिहड़ी सिखां दे अंदरूनी मामलों दे विच धार्मिक दखलअंदाजी है ये बहुत हद तक वध चुकी है। श्रोमणी गुरद्वारा प्रबंधक कमेटी जिहड़ी है तोड़ी गई हरियाणे की वक्री कमेटी बनाई गई दिल्ली कमेटी के उत्ते चुनी हुई कमेटी के उत्ते कब्जा कर लिया गया हजूर साहब का बोर्ड पिछे बदलने की कोशिश हुई जिहड़ी उत्थे दी संगत ने भी इत्थों धामी साहब भी गए मैं भी गया सारिया ने रल के प्रोटेस्ट किया तो उहदे उत्ते रोक लगी। पटना साहब का बोर्ड जिहड़ा उहदे ते भी कब्जा करने की कोशिश की गई। इस करके इहो जे इशू ने कि असी इस गल ते समझौता नहीं कर सकते कि साडियां सिख संस्थावां जिहड़ियां ने उहदे विच कोई सरकार जिहड़ी आ उह दखलअंदाजी करे। इस तरह ही जिहड़ा एक ह्यूमन राइट्स का बड़ा वड्डा मसला बंदी सिंघां दा साडा इह विचार है असी बड़ी वारी सरकारां नूं बेनती कीती है कि किसी भी धर्म का कोई व्यक्ति होवे ह्यूमन राइट्स इस गल की मंग करते हैं कि जे उन्हें अपनी सज़ा पूरी कर ली है तो उन्होंने एक मिनट भी जेल के नहीं रखा जाना चाहिए। पर बंदी सिंह ने अपनी जिहड़ी हैगी सज़ा तो डबल सज़ावां कट लिया तो हाले तक वह फांसी दियाँ काल कोठड़ियों के बैठे है जेलों के बैठे है। इस करके अनाउंसमेंट भी हुई सी जदों सुल्तानपुर लोधी के गुरु नानक पातशाह का 550 साल प्रकाश पुरब से वो अनाउंसमेंट भी फिर विच ही रह गई। इस करके इस तरह ही अज देश का जो माहौल बनया कि अज डेमोक्रेसी हौली हौली खत्म किया जा रहा
ਅੱਜ ਜਿਹੜੀਆਂ ਸੈਂਟਰਲ ਏਜੰਸੀਆਂ ਨੇ ਉਹਨਾਂ ਦੀ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੀ ਆ ਉਹ ਦੁਰਵਰਤੋਂ ਹੁੰਦੀ ਹੈ। ਜਿਹੜਾ ਫੈਡਰਲਿਜ਼ਮ ਦਾ ਜਿਹਦੇ ਆਧਾਰ ਦੇ ਉੱਤੇ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਨੇ ਜਿਹੜਾ ਸੰਵਿਧਾਨ ਸਾਡਾ ਡਰਾਫਟ ਕੀਤਾ ਸੀ, ਅੱਜ ਫੈਡਰਲਿਜ਼ਮ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਖੋਰਾ ਲਾ ਕੇ ਸੂਬਿਆਂ ਦੇ ਜਿਹੜੇ ਹੱਕ ਹੈ ਉਹਨਾਂ ਦੇ ਉੱਤੇ ਡਾਕਾ ਮਾਰਿਆ ਜਾ। ਇਸ ਲਈ ਸਾਡੇ ਕੇਡਰ ਦੀ ਵੀ ਸਾਡੇ ਲੀਡਰ ਸਾਹਿਬਾਨ ਦੀ ਵੀ ਮੰਗ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਆਪਣੀ ਉਹ ਇਤਿਹਾਸਿਕ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਆ ਜਿਹਦੇ ਵਾਸਤੇ ਸ਼੍ਰੋਮਣੀ ਅਕਾਲੀ ਦਲ ਬਣਿਆ ਸੀ, ਕਿਉਂਕਿ ਅਸੀਂ ਪੰਜਾਬੀ ਸੂਬੇ ਦੇ ਵੀ ਮੋਰਚੇ ਲਾਏ, ਅਸੀਂ ਪਾਣੀਆਂ ਦੇ ਉੱਤੇ ਵੀ ਸੰਘਰਸ਼ ਕੀਤੇ, ਅਸੀਂ ਐਮਰਜੈਂਸੀ ਦੇ ਖਿਲਾਫ਼ ਵੀ ਜਦੋਂ ਦੇਸ਼ ਦੇ ਵਿੱਚ ਡੈਮੋਕ੍ਰੇਸੀ ਦਾ ਗਲਾ ਘੁੱਟਿਆ ਗਿਆ ਉਹਦੇ ਖਿਲਾਫ਼ ਵੀ ਅਸੀਂ ਡੱਟ ਕੇ ਸੰਘਰਸ਼ ਕੀਤਾ। ਇਸ ਕਰਕੇ ਸਾਡੇ ਕੇਡਰ ਦੀ ਪੰਜਾਬ ਦੇ ਲੋਕਾਂ ਦੀ ਇਹ ਆਸ ਸੀ ਕਿ ਜਦੋਂ ਦੇਸ਼ ਦੇ ਵਿੱਚ ਸਾਰੇ ਪਾਸੇ ਹੁਣ ਫਿਰ ਜਮਹੂਰੀਅਤ ਨੂੰ ਖਤਮ ਕੀਤਾ ਜਾ ਰਿਹਾ ਅਤੇ ਅਕਾਲੀ ਦਲ ਹੁਣ ਇਕੱਲਾ ਰਾਜ ਭਾਗ ਵੱਲ ਨਾ ਦੇਖੇ, ਪਹਿਲਾਂ ਦੇਸ਼ ਦੇ ਵਿੱਚ ਆਵਾਜ਼ ਉਠਾਏ ਤਾਂ ਜੋ ਦੂਜੀਆਂ ਵੀ ਖੇਤਰੀ ਪਾਰਟੀਆਂ ਉੱਠ ਖੜਨ। ਤੁਹਾਨੂੰ ਪੈਰਾਸ਼ੂਟ ਵੱਲੋਂ ਕਿਹਾ ਜਾ ਰਿਹਾ, ਪੈਰਾਸ਼ੂਟ ਨਵਾਂ ਹਲਕਾ ਤੁਹਾਡੇ ਵਾਸਤੇ, ਹਲਕੇ ਵਾਸਤੇ ਤੁਹਾਡੇ ਵਾਸਤੇ ਹਲਕਾ ਵੀ ਨਵਾਂ ਬਣ ਗਿਆ, ਹਲਕੇ ਤੋਂ ਕੋਈ ਕੈਂਡੀਡੇਟ ਲੱਭਾ? ਦੇਖੋ ਜਿਹਨੂੰ ਨਹੀਂ ਪਤਾ ਹੁੰਦਾ ਨਾ ਉਹ ਕਹਿ ਸਕਦਾ, ਪਰ ਮੇਰਾ ਜਨਮ 1962 ਦੇ ਵਿੱਚ ਪਿੰਡ ਮਾੜੀ ਬੁੱਛਾਂ ਦੇ ਵਿੱਚ ਗੁਰਦਾਸਪੁਰ 'ਚ ਹੋਇਆ ਸੀ। 10ਵੀਂ ਤੱਕ ਦੀ ਮੇਰੀ ਪੜ੍ਹਾਈ ਵੀ ਪਿੰਡ ਦੇ ਸਕੂਲ ਦੇ ਉੱਤੇ ਹੀ ਹੈ, ਫਿਰ ਡਾਕਟਰ ਬਣਨ ਤੋਂ ਬਾਅਦ ਦੁਬਾਰਾ ਰਾਜਨੀਤੀ ਵੀ ਮੈਂ ਗੁਰਦਾਸਪੁਰ ਤੋਂ ਹੀ ਸ਼ੁਰੂ ਕੀਤੀ ਸੀ। ਇੱਕ ਇਲੈਕਸ਼ਨ ਵੀ ਸ਼੍ਰੀ ਹਰਿਮੰਦਪੁਰ 'ਚ ਪਹਿਲਾਂ 2002 ਦੇ ਵਿੱਚ ਉੱਥੇ ਲੜੀ ਸੀ। ਉਸ ਤੋਂ ਬਾਅਦ ਮੈਨੂੰ ਪਾਰਟੀ ਨੇ ਪਾਰਟੀ ਹੈੱਡ ਆਫਿਸ ਦੀ ਫਿਰ ਨਾਲ ਰੋਪੜ ਦੀ ਸੇਵਾ ਦੇ ਦਿੱਤੀ। ਇਸ ਕਰਕੇ ਬੜੀ ਖੁਸ਼ੀ ਹੈ ਕਿ 14-15 ਸਾਲਾਂ ਬਾਅਦ ਫਿਰ ਆਪਣੇ ਭਰਾਵਾਂ ਦੇ ਵਿੱਚ, ਔਰ ਮੈਂ ਸਾਰੀ ਸਾਡੀ ਗੁਰਦਾਸਪੁਰ ਦੀ ਲੀਡਰਸ਼ਿਪ ਦਾ ਪੂਰੇ ਲੋਕ ਸਭਾ ਹਲਕੇ ਦੀ ਉਹਦਾ ਧੰਨਵਾਦ ਕਰਦਾ ਕਿ ਸਾਰਿਆਂ ਨੇ ਜਿਹੜੀ ਹੈ ਇੱਕ ਜ਼ਬਾਨ ਦੇ ਵਿੱਚ ਸਾਂਝੇ ਤੌਰ 'ਤੇ ਪ੍ਰਧਾਨ ਸਾਹਿਬ ਨੂੰ ਜਿਹੜੀ ਹੈ ਬੇਨਤੀ ਕੀਤੀ ਕਿ ਡਾਕਟਰ ਚੀਮਨ ਨੂੰ ਇੱਥੇ ਭੇਜੋ। ਮੈਂ ਤਾਂ ਆਪ ਉਹਨਾਂ ਨੂੰ ਫੋਨ ਕਰਕੇ ਬੇਨਤੀ ਕੀਤੀ ਸੀ, ਕਿਉਂਕਿ ਸਾਰੇ ਜਿੰਨੇ ਉੱਥੇ ਜਰਨੈਲ ਨੇ ਅਸੀਂ ਤਕਰੀਬਨ ਲੰਬੇ ਸਮੇਂ ਤੋਂ ਇਕੱਠੇ ਰਾਜਨੀਤੀ ਦੇ ਵਿੱਚ ਹਾਂ। ਮੈਂ ਚਾਹੁੰਦਾ ਸੀ ਕਿ ਉਹਨਾਂ 'ਚੋਂ ਕੋਈ ਲੜੇ, ਪਰ ਉਹਨਾਂ ਦਾ ਵੀ ਮੈਨੂੰ ਹੁਕਮ ਇਹੀ ਆਇਆ ਕਿ ਨਹੀਂ ਭਾਈ ਤੂੰ ਆ ਆਪਣੇ ਜ਼ਿਲ੍ਹੇ ਦੇ ਵਿੱਚ ਇਸ ਵਾਰੀ ਇਲੈਕਸ਼ਨ ਲੜਨੀ। ਪੰਜਾਬ 'ਚ ਦੋ ਵੱਡੀਆਂ ਪਾਰਟੀਆਂ ਮੰਨੀਆਂ ਜਾਂਦੀਆਂ ਸੀ, ਦੋ ਤੋਂ ਤਿੰਨ ਹੋ ਗਈਆਂ, ਹੁਣ 4 ਸਿੱਧੇ ਤੌਰ 'ਤੇ ਪਾਰਟੀਆਂ ਹੋ ਗਈਆਂ, ਕਿੱਦਾਂ ਮੰਨਦੇ ਹੋ? ਇੱਕ ਤਾਂ ਐਤਕੀ ਘੱਟ ਜਾਏਗੀ ਜਿਹੜੀ ਥੋੜ੍ਹੇ ਸਮੇਂ 'ਚ ਚੜ੍ਹ ਗਈ ਸੀ, ਉਹਦਾ ਤਾਂ ਐਤਕੀ ਲੋਕ ਫਿਰ ਝਾੜੂ ਫੇਰ ਦਿੰਦੇ, ਉਹ ਤਾਂ ਹੁਣ ਸਫਾਇਆ ਉਹਦਾ ਕਰ ਦੇਣਗੇ। ਤੁਹਾਡੇ ਸਾਹਮਣੇ ਆ ਕਿ ਜਦੋਂ ਪਿਛਲੀ ਵਾਰੀ ਤੁਸੀਂ ਕੈਮਰੇ ਲੈ ਕੇ ਜਾਂਦੇ ਸੀ ਅਤੇ ਜਿਹੜੀ ਦੁਕਾਨ ਤੋਂ ਪੁੱਛਦੇ ਸੀ ਅਗਲੇ ਕਹਿੰਦੇ ਸੀ ਝਾੜੂ ਝਾੜੂ ਝਾੜੂ, ਅਤੇ ਹੁਣ ਜਦੋਂ ਕੋਈ ਪੁੱਛਦਾ ਤਾਂ ਨਾਲ ਦੀ ਨਾਲ ਬਜ਼ੁਰਗ ਗਾਲਾਂ ਵੀ ਕੱਢਦੇ ਆ। ਇਹਨਾਂ ਨੇ ਇਹੋ ਜਿਹਾ ਸੱਤਿਆਨਾਸ਼ ਪੰਜਾਬ ਦਾ ਕੀਤਾ, ਕਿਉਂਕਿ ਪੰਜਾਬੀ ਚਾਹੁੰਦੇ ਆ ਕਿ ਪੰਜਾਬੀਆਂ ਦੇ ਹੱਥ ਕਮਾਂਡ ਹੋ। ਦਿੱਲੀ ਤੋਂ ਸਰਕਾਰ ਸਾਡੀ ਚੱਲੇ, ਇਹ ਕਦੀ ਪੰਜਾਬ ਦੇ ਲੋਕ ਜਿਹੜਾ ਇਹ ਬਰਦਾਸ਼ਤ ਨਹੀਂ ਕਰਦੇ। ਦਿੱਲੀ ਦਾ ਲੀਡਰ ਜੇਲ੍ਹ 'ਚ ਆ, ਭਗਵੰਤ ਮਾਨ ਜੀ ਕਹਿੰਦੇ ਜੀ ਅੱਤਵਾਦੀਆਂ ਨਾਲ ਸਲੂਕ ਕੀਤਾ ਜਾ ਰਿਹਾ, ਕਿੱਦਾਂ ਮੰਨਦੇ? ਦੇਖੋ ਤੁਸੀਂ ਆਪ ਹੀ ਕਹਿਤਾ ਵੀ ਦਿੱਲੀ ਦਾ ਲੀਡਰ ਜੇਲ੍ਹ 'ਚ ਆ, ਉਹਦਾ ਨਾਮ ਹੀ ਲੈ ਦਿਓ ਵੀ ਝਾੜੂ ਵਾਲਿਆਂ ਦਾ, ਅਰਵਿੰਦ ਕੇਜਰੀਵਾਲ ਜੇਲ੍ਹ ਦੇ ਵਿੱਚ ਆ। ਇਹ ਉਹ ਬੰਦਾ ਜਿਹਨੇ ਸਾਰੇ ਦੇਸ਼ ਨੂੰ ਗਰੰਟੀ ਦਿੱਤੀ ਸੀ ਵੀ ਸਾਰੇ ਦੇਸ਼ ਨੂੰ ਭ੍ਰਿਸ਼ਟਾਚਾਰ ਮੁਕਤ ਕਰਨਾ, ਔਰ ਅੱਜ ਸਭ ਤੋਂ ਵੱਡੇ ਭ੍ਰਿਸ਼ਟਾਚਾਰ ਦੇ ਸਕੈਂਡਲ ਦੇ ਵਿੱਚ ਅਗਰ ਕੋਈ ਬਤੌਰ ਮੁੱਖ ਮੰਤਰੀ ਫੜਿਆ ਗਿਆ ਔਰ ਸਾਰੇ ਸਬੂਤਾਂ ਸਹਿਤ ਫੜਿਆ ਗਿਆ, ਹੁਣ ਇਹ ਨਹੀਂ ਕਹਿ ਸਕਦਾ ਵੀ ਕੋਈ ਅਖਬਾਰੀ ਬਿਆਨਬਾਜ਼ੀ ਹੈ ਜਾਂ ਦੂਜੀ ਹੈ, ਹਾਈ ਕੋਰਟ ਨੇ ਲਿਖ ਦਿੱਤਾ ਕਿ ਇਹ ਜਿਹੜਾ ਸਾਰਾ ਕੁਝ ਤੇਰੇ ਖਿਲਾਫ਼ ਸਾਬਤ ਹੁੰਦਾ। ਅਤੇ ਦੱਸੋ ਇਹ ਲੋਕ ਐਡੇ ਐਡੀਆਂ ਵੱਡੀਆਂ ਗਰੰਟੀਆਂ ਦਿੰਦੇ ਸੀ ਅਤੇ ਇਹਨਾਂ ਦਾ ਅਸੀਂ ਭਰੋਸਾ ਕਰ ਲਿਆ ਅਤੇ ਇਹ ਲੁੱਟ ਕੇ ਲੈ ਗਏ ਇਹਨੇ ਥੋੜ੍ਹੇ ਸਮੇਂ ਦੇ ਵਿੱਚ, ਅਤੇ ਪੰਜਾਬ ਜਿਹੜਾ ਅੱਜ ਸਾਡੀਆਂ ਭੈਣਾਂ ਕੋਈ 1,000 ਰੁਪਏ ਨੂੰ ਤਰਸਦੀ ਹੈ, ਕੋਈ ਹੋਰ ਗਰੰਟੀਆਂ ਨੂੰ ਤਰਸਦਾ, 70,000 ਕਰੋੜ ਦਾ ਪੰਜਾਬ ਤਾਂ ਕਰਜ਼ਾਈ ਹੋ ਗਿਆ ਅਤੇ ਆਮ ਆਦਮੀ ਪਾਰਟੀ ਜਿਹੜੀ ਹੈ ਇਹ 100 ਕਰੋੜ ਦਾ ਭ੍ਰਿਸ਼ਟਾਚਾਰ ਕਰ ਗਈ ਅਤੇ ਪੰਜਾਬ ਦਾ ਕਿੱਡਾ ਵੱਡਾ ਨੁਕਸਾਨ ਹੋ ਗਿਆ। ਇਸ ਕਰਕੇ ਇਹ ਪਾਰਟੀ ਦਾ ਹੁਣ ਲੋਕ ਛੇਤੀ ਖਤਮ ਕਰ ਦੇਣ। ਕਾਫੀ ਨਰਾਜ਼ ਦੇਖ ਰਹੇ ਆ ਜੀ। ਨਹੀਂ ਤੁਹਾਨੂੰ ਲੱਗਦਾ ਕਈ ਵਾਰੀ ਜਦੋਂ ਟਿਕਟਾਂ ਦੇ ਫੈਸਲੇ ਹੁੰਦੇ ਆ ਨਾ ਤੇ ਜਿਹਨੂੰ ਨਹੀਂ ਮਿਲਦੀ ਉਦੋਂ ਤੁਸੀਂ ਕਿਆਸ ਰਹੀਆਂ ਲਾਉਣ ਲੱਗ ਜਾਂਦੇ ਹੋ, ਮੰਨਦੇ ਟਿਕਟ ਨਹੀਂ ਮਿਲੀ ਨਰਾਜ਼। ਢੀਂਡਸਾ ਸਾਹਿਬ ਬਹੁਤ ਸੀਨੀਅਰ ਲੀਡਰ ਨੇ, ਅੱਜ ਦੀ ਤਰੀਕ 'ਚ ਵੀ ਪਾਰਟੀ ਦੇ ਪੈਟਰਨ ਨੇ, ਟਿਕਟਾਂ ਦੇਣ ਵਾਲਿਆਂ 'ਚ ਨੇ। ਔਰ ਪਰਮਿੰਦਰ ਸਿੰਘ ਢੀਂਡਸਾ ਪਾਰਟੀ ਦੀ ਕੋਰ ਕਮੇਟੀ ਦਾ ਮੈਂਬਰ ਹੈ, ਸਾਡੇ ਫਾਈਨੈਂਸ ਮਿਨਿਸਟਰ ਰਹੇ ਆ, ਔਰ ਮੈਂ ਕਹਿ ਸਕਦਾ ਕਿ ਪਾਰਟੀ ਦਾ ਇੱਕ ਬਹੁਤ ਅੱਛਾ ਇੰਟੈਲੀਜੈਂਟ ਅਤੇ ਸੁਪਰ ਫੇਸ ਆ। ਠੀਕ ਹੈ, ਬਹੁਤ ਕੁਛ ਪਾਰਟੀ ਨੇ ਉਹਨਾਂ ਨੂੰ ਦਿੱਤਾ ਅਤੇ ਅੱਗੇ ਵੀ ਬਹੁਤ ਕੁਛ ਉਹਨਾਂ ਨੂੰ ਪਾਰਟੀ 'ਚ ਮਿਲਣਾ। ਠੀਕ ਹੈ, ਇਸ ਕਰਕੇ ਇਹ ਕਿਆਸ ਰਹੀਆਂ ਹੁੰਦੀਆਂ, 2-4 ਦਿਨ ਚੱਲਦੀਆਂ ਜਦੋਂ ਨਵੇਂ ਫੈਸਲੇ ਹੁੰਦੇ ਆ, ਪਰ ਸਾਰੇ ਰਲ ਕੇ ਐਤਕੀ ਜੋ ਅਸੀਂ ਪੰਜਾਬ ਦੀ ਜਨਤਾ ਦੇ ਨਾਲ ਵਾਅਦਾ ਕੀਤਾ
ਸਾਡਾ ਮਕਸਦ ਉਸ ਵਾਅਦੇ ਨੂੰ ਪੂਰਾ ਕਰਨਾ ਹੈ ਕਿ ਸਾਰੇ ਹੇਠੋਂ ਲੈ ਕੇ ਵਰਕਰ ਤੋਂ ਪ੍ਰਧਾਨ ਸਾਹਿਬ ਤੱਕ ਸਾਰੇ ਉਸ ਗੱਲ ਵਾਸਤੇ ਡਟੇ। ਹਰਸਿਮਰਤ ਕੌਰ ਜੀ ਚਾਹ ਰਹੇ ਨੇ ਕਿ ਬਠਿੰਡੇ ਤੋਂ ਦੁਬਾਰਾ ਚੋਣ ਲੜਨਗੇ। ਦੇਖੋ ਉਹ ਮੋਸਟ ਡਿਜ਼ਰਵਿੰਗ ਕੈਂਡੀਡੇਟ ਹੈ ਬਠਿੰਡੇ ਤੋਂ। ਇੱਕ ਤਾਂ ਇਹ ਹੈ ਕਿ ਜਿੱਡੀ ਅੱਛੀ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਆਵਾਜ਼ ਮੁੱਦਿਆਂ ਦੀ ਬੁਲੰਦ ਕੀਤੀ, ਚਾਹੇ ਕਿਸਾਨੀ ਦੇ ਆ, ਚਾਹੇ ਸਿੱਖੀ ਦੇ ਮਸਲੇ ਆ, ਜਾਂ ਪੰਜਾਬ ਦੇ ਮਸਲੇ ਆ, ਉਹ ਆਪਣੇ ਆਪ ਦੇ ਵਿੱਚ ਜਿਹੜੀ ਹੈਗੀ ਆ ਉਹਨਾਂ ਦੀ ਬਹੁਤ ਵੱਡੀ ਅਚੀਵਮੈਂਟ ਆ। ਔਰ ਦੂਜੀ ਗੱਲ ਹੈ ਕਿ ਹਮੇਸ਼ਾ ਆਪਣੀ ਕੰਸਟੀਚੁਐਂਸੀ ਦੇ ਵਿੱਚ ਉਹ ਇਨ ਟੱਚ ਰਹੇ। ਔਰ ਉਹਨਾਂ ਤਾਂ ਹੋਰ ਕੋਈ ਇਲੈਕਸ਼ਨ ਵੀ ਨਹੀਂ ਲੜੀ ਕਦੀ, ਵਿਧਾਨ ਸਭਾ ਦੀ ਕੋਈ ਹੋਰ ਨਹੀਂ, ਪਹਿਲੇ ਦਿਨ ਤੋਂ ਪਾਰਲੀਮੈਂਟ ਹੀ ਲੜਦੇ ਆ ਅਤੇ ਪਾਰਲੀਮੈਂਟ ਦੇ ਦੁਆਰਾ ਨੂੰ ਲੈ ਕੇ ਅਕਾਲੀ ਦਲ ਨੂੰ ਹਮੇਸ਼ਾ ਘੇਰਿਆ ਜਾ ਰਿਹਾ, ਲੱਗਦਾ ਕਿ ਇਸ ਵਾਰੀ ਵੀ ਜਨਮੀਆਂ ਦਾ ਮੁੱਦਾ ਕਿਤੇ ਨਾ ਕਿਤੇ ਨਹੀਂ। ਐਤਕੀ ਲੋਕ ਘੇਰਨਗੇ ਝੂਠ ਮਾਰਨ ਵਾਲਿਆਂ ਨੂੰ, ਕੂੜ ਪ੍ਰਚਾਰ ਕਰਨ ਵਾਲੇ, ਕਿਉਂਕਿ 5 ਸਾਲ ਜਿਨ੍ਹਾਂ ਨੇ ਕਾਂਗਰਸ ਨੇ ਰਾਜ ਕੀਤਾ, ਹੁਣ ਲੋਕ ਪੁੱਛਣਗੇ ਵੀ ਕੀ ਬਣਿਆ। ਤੁਸੀਂ ਤਾਂ ਕਹਿੰਦੇ ਸੀ ਉਦੋਂ 4 ਹਫ਼ਤਿਆਂ 'ਚ ਅਸੀਂ ਸਾਰਾ ਕੁਛ ਕਰ ਦੇਣਾ, ਉਦੋਂ ਗੁਟਕਾ ਸਾਹਿਬ ਹੱਥਾਂ 'ਚ ਫੜ ਕੇ ਸਹੁੰ ਖਾਧੀ ਸੀ, ਹੁਣ ਤਾਂ ਜਦ ਵੀ ਉਹ ਕਰੀ ਬੈਠੇ। ਗੁਟਕਾ ਸਾਹਿਬ ਹੱਥਾਂ 'ਚ ਫੜ ਕੇ ਕਿਹਾ ਸੀ ਸਾਰੇ ਪੰਜਾਬ ਦੀ ਕਿਸਾਨੀ ਦਾ ਜਿਹੜਾ ਕਰਜ਼ਾ ਉਹ ਮਾਫ਼ ਕਰ ਦੇਣ, ਇਹ ਜਦ ਵੀ ਨਹੀਂ ਹੋ ਗਿਆ ਕਰਜ਼ਾ ਮਾਫ਼। ਕਿਹਾ ਸੀ ਹਰ ਪਰਿਵਾਰ ਦੇ ਵਿੱਚ ਇੱਕ ਸਰਕਾਰੀ ਨੌਕਰੀ ਦੇਵਾਂਗੇ, ਅਤੇ ਗੁਟਕਾ ਸਾਹਿਬ ਹੱਥ 'ਚ ਫੜਿਆ ਸੀ। ਆਹ ਸਾਰੇ ਲੀਡਰ ਜਿਹਦੇ ਹੱਥ 'ਚ ਫੜਿਆ ਸੀ ਉਹ ਤਾਂ ਚਲੋ ਬੀਜੇਪੀ ਚਲਾ ਗਿਆ, ਜਾਂ ਗੁਟਕਾ ਸਾਹਿਬ ਜਿਹੜੇ ਲੈ ਕੇ ਆਏ ਸੀ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ, ਉਹ ਤਾਂ ਸਾਰੇ ਸੱਜੇ ਖੱਬੇ ਖੜੇ ਸੀ, ਸਾਡੇ ਕੋਲ ਸਾਰਿਆਂ ਦੀਆਂ ਫੋਟੋ ਹੈਗੀਆਂ। ਆਮ ਆਦਮੀ ਪਾਰਟੀ ਵੀ ਕਹਿੰਦੀ ਸੀ ਕਿ ਬੇਦਬੀ ਦੇ ਇਨਸਾਫ ਦੇਵਾਂਗੇ, ਕੁੰਵਰ ਵਿਜੇ ਪ੍ਰਤਾਪ ਵੀ ਸੰਤੁਸ਼ਟ ਨਹੀਂ ਹੋਏ ਆਮ ਆਦਮੀ ਪਾਰਟੀ। ਉਹ ਆਪ ਨਾਰਾਜ਼ ਚੱਲ ਰਹੇ ਆ। ਕੁੰਵਰ ਵਿਜੇ ਪ੍ਰਤਾਪ ਦੇ ਬਾਰੇ 'ਚ ਜਿਹੜੀ 92 ਸਫ਼ਿਆਂ ਦੀ ਹਾਈਕੋਰਟ ਦੀ ਜੱਜਮੈਂਟ ਹੈ ਨਾ, ਉਹ ਅੰਮ੍ਰਿਤਸਰ ਦੀ ਸਾਰੀ ਪ੍ਰੈਸ ਨੂੰ ਇੱਕ ਵਾਰੀ ਫਿਰ ਪੜ੍ਹਨੀ ਚਾਹੀਦੀ। ਦੇਖੋ ਇੱਕ ਅਫਸਰ ਦੇ ਖਿਲਾਫ਼ ਸਾਰੀ 92 ਪੇਜ ਦੀ ਜੱਜਮੈਂਟ ਤੁਸੀਂ ਕਹਿ ਸਕਦੇ ਹੋ ਕਿ ਸਟ੍ਰਿਕਚਰ ਹੀ ਸਟ੍ਰਿਕਚਰ ਹੈ। ਅਦਾਲਤ ਕਹਿ ਰਹੀ ਹੈ ਕਿ ਤੂੰ ਰਾਜਨੀਤੀ ਕੀਤੀ ਹੈ, ਪਰ ਉਹ ਸਾਬਤ ਵੀ ਹੋ ਗਿਆ ਜੋ ਅਦਾਲਤ ਨੇ ਕਿਹਾ ਕਿ ਰਾਜਨੀਤੀ ਕੀਤੀ ਵੀ ਆ, ਬਾਅਦ ਜਾ ਕੇ ਜਿਹੜੀ ਪਾਰਟੀ ਦੇ ਕਹਿਣ 'ਤੇ ਕੀਤੀ ਉਸ ਪਾਰਟੀ ਦਾ ਅੱਜ ਉਹ MLA ਆ। ਇਸ ਕਰਕੇ ਇਹਨਾਂ ਬੰਦਿਆਂ ਦਾ ਕੀ ਕਹੋਗੇ ਜਿਹਦੇ ਬਾਰੇ ਇੱਕ ਹਾਈਕੋਰਟ ਦਾ ਜੱਜ ਇੰਨਾ ਕੁਛ ਕਹਿ ਗਿਆ, ਅਤੇ ਹੁਣ ਸਾਡੇ ਕੀ ਕਹਿਣ ਦੀ ਲੋੜ ਆ? ਉਹਦੀ ਜੱਜਮੈਂਟ ਤੁਸੀਂ ਵੀ ਪੜ੍ਹੋ, ਉਹਨੂੰ ਵੀ ਪੜ੍ਹਾਓ ਕਿ ਜੱਜ ਕਹਿ ਰਿਹਾ ਕਿ ਮੈਲਾਫਾਈਡ ਹੈ, ਜੱਜ ਕਹਿ ਰਿਹਾ ਕਿ ਬਹੁਦਾ ਜਾਂਚ ਹੈ, ਜੱਜ ਕਹਿ ਰਿਹਾ ਕਿ ਤੂੰ ਆਪਣੀ ਮਰਜ਼ੀ ਦੇ ਨਾਲ ਗਵਾਹਾਂ ਦੇ ਬਿਆਨਾਂ ਨੂੰ ਟਵਿਸਟ ਕੀਤਾ, ਅਤੇ ਸਾਰੀ ਤੂੰ ਖੇਡ ਖੇਡੀ ਹੈ ਰਾਜਨੀਤੀ ਕਰਨ ਵਾਸਤੇ। ਮੈਂ ਤਾਂ ਨਹੀਂ ਕਿਹਾ, ਹਾਈਕੋਰਟ ਨੇ ਕਿਹਾ। ਜੇ ਕਾਪੀ ਕਿਸੇ ਕੋਲ ਨਹੀਂ ਤਾਂ ਮੈਂ ਤੁਹਾਡੇ ਵਟਸਐਪ 'ਤੇ ਸਾਰੀ ਭੇਜ ਦੂੰ ਫਿਰ। ਠੀਕ ਹੈ, ਸਿਰਫ ਪੜ੍ਹ।